ਐਕਸ ਉਹ ਗਜ਼ ਦੀ ਆਵਾਜ਼ ਹੋਰ ਕਦੋਂ ਪੈਦਾ ਕਰਦਾ। ਦੂਜਾ ਕੇਸ ਕੀ ਹੈ ਸਾਡੇ ਕੋਲੇ, ਜੇਕਰ ਜਿਹੜਾ ਐਕਸ ਹੈ ਉਹ ਅੰਗਰੇਜ਼ੀ ਦੇ ਕਿਸੇ ਵੀ ਸ਼ਬਦ ਦੇ ਦੋ ਵੋਵਲਸ ਦੇ ਵਿਚਕਾਰ ਆਉਂਦਾ ਹੈ। ਵੋਵਲਸ ਕਿਹੜੇ ਆ, AEIOU, ਮਤਲਬ ਐਕਸ ਦੇ ਪਿੱਛੇ ਵੀ ਵੋਵਲ ਹੋਵੇ, ਐਕਸ ਦੇ ਅੱਗੇ ਵੀ ਵੋਵਲ ਹੋਵੇ, ਐਕਸ ਦੇ ਮੂਹਰੇ ਵੀ ਵੋਵਲ ਹੋਵੇ ਅਤੇ ਐਕਸ ਦੇ ਪਿੱਛੇ ਵੀ ਵੋਵਲ ਹੋਵੇ ਅਤੇ ਐਕਸ ਦੋਵਾਂ ਵੋਵਲਸ ਦੇ ਵਿਚਕਾਰ ਹੋਵੇ ਤਾਂ ਇਹ ਗਜ਼ ਦੀ ਆਵਾਜ਼ ਪੈਦਾ ਕਰਦਾ। ਭਾਵ ਕਿ ਐਕਸ ਦੋ ਸਵਰਾਂ ਦੇ ਵਿਚਕਾਰ ਪਲੇਸ ਕੀਤਾ ਹੋਇਆ ਹੋਵੇ ਤਾਂ ਇਹ ਗਜ਼ ਦੀ ਆਵਾਜ਼ ਪੈਦਾ ਕਰਦਾ। ਜਿਵੇਂ ਡਾਇਗਰਾਮ 'ਚ ਤੁਹਾਨੂੰ ਦਿਖ ਰਿਹਾ, ਜੋ ਐਕਸ ਹੈ ਉਹਦੇ ਅੱਗੇ ਵੀ ਵੋਵਲ ਹੈ, ਉਹਦੇ ਪਿੱਛੇ ਵੀ ਵੋਵਲ ਹੈ ਅਤੇ ਐਕਸ ਹੈ ਜੋ ਵੋਵਲਸ ਦੋ ਵੋਵਲ ਦੇ ਵਿਚਕਾਰ ਹੈ ਤਾਂ ਆਵਾਜ਼ ਕਿਹਦੀ ਆ ਰਹੀ ਹੈ, ਗਜ਼ ਦੀ। ਐਗਜ਼ਰਸ਼ਨ, ਐਗਜ਼ੈਕਟ, ਕੋਐਗਜ਼ਿਸਟ, ਐਗਜ਼ਿਸਟੈਂਸ, ਐਗਜ਼ੋਟਿਕ, ਐਗਜ਼ਾइल, exoneration।